खेती कानून रद्द होंगे ये सोता नाल काम नहीं चलना। खेती कानून रद्द होंगे मैं थोनू कह रहा या तो तुसी कर दियो या एमएलए करनगे। मैं इसे करके कहना कि बिजली 12 रुपये क्यों मिले पंजाब नू, क्यों मिले 12 रुपये पंजाब नू, क्यों जड़ा शहरी बंदा है वह 12 रुपये की बिजली खरीदे। बादलों ने 17 रुपये की बिजली खरीदी जी 2 रुपये मिलती है, ब्लैक बिजली खरीदी। मैं चैलेंज करता जिथे मर्जी बह जाने मेरे नाल, जिथे मर्जी बह जाने मेरे नाल, 7 रुपये तो 17 रुपये की बिजली खरीदी। तो जो 15,000 मेगावाट की बिजली की डिमांड होंगी सी एवरेज कट के पंजाब के उत्ते 65,000 करोड़ रुपया पाता, 8,000 करोड़ रुपया देता बगैर बिजली खरीदे। मैं कहना लानत है जो सियासत धंधा बन जाए, जो आम लोगों का खून नचोड़न लग जाए, जो साडे वर्गे तो बिल ना देना पवे, बिल चुकदे थड़क देने ला देंगे और जो गर्मी पैंदी है 8-8 AC चलते हैं लोगों के उदों बिल आता 70,000, तो जो सर्दी पैंदी है 1 AC नहीं चलता उदों बिल आता 1,70,000। फड़ लो पूछ। मैं थोनू गरंटी दिना वीरो नवजोत सिंह सिद्धू इन्ह ही असूलों के खातर घरे बह गया सी, लेकिन कोई समझौता नहीं किया। तो अज हाई कमांड ने यह कहा जमीन की आवाज़ सुन के, पंजाब के लोगों की आवाज़ सुन के, वर्कर की आवाज़ सुन के ऐलान किया कि जा नवजोत सिंह सिद्धू ओह जा पंजाब सिरजला जिहा जा पंजाब के लोग चाहते ओह जा पंजाब सिरजला। तो मैं थोनू वचन दिना इस विधानसभा दे विच कहते यार टांडे वाला नहीं या फिर टांडे वाली नहीं या भांडे वाली, इस विधानसभा सैशन दे विच इह बिजली दे समझौते खत्म होणगे। और जिहड़े लोग शहर दे 12 रुपये बिजली लेंदे आ उहनां नूं 3-5 रुपये बिजली मुहैया करा के देंगे। लिख लो मेरी गल, मेरी गल लिख लो, या यह नहीं तो या असी नहीं ना, तो गुरु की बेअदबी अरे इंसाफ से कोई समझौता होना ना, चिट्टे वेचण वाले नाल समझौता होना, ओपन हो मता पाऊ, हाई कोर्ट च रिपोर्ट ओपन हो या सुप्रीम कोर्ट च रिपोर्ट ओपन हो। एक खेती कानून एक समझौता ने, इलीगल ने, अनकॉन्स्टिट्यूशनल ने, गैर कानूनी ने, पंजाब दे खेत कानून के उत्ते डाका ने, साडे कानून बनाने के अधिकारां दे उत्ते डाका ने, ये भी रद्द होंगे, ये भी रद्द होंगे, 200% रद्द होंगे। सोध नाल नहीं, असी विधानसभा दे विच आपदा कानून बना के कहांगे भी ट्रेड एंड कमर्स की आड़ दे विच तुसी पंजाब दे फैडरल स्ट्रक्चर दे उत्ते डाका नहीं मार सकदा, जाओ जलेबी वांगू कट्ठे करांगे रद्द। श्री गुरु ग्रंथ साहिब जी की बेअदबी मामले च कोई समझौता नहीं होवेगा, नाल ही खेती कानून रद्द होणगे, असी विधानसभा च नवां कानून बनावांगे। यह कहना है पंजाब कांग्रेस के प्रधान नवजोत सिद्धू का। सिद्धू ने विरोधियों नूं जम के रगड़े लाए ने। श्री अमृतसर साहब का जड़ा इस पैलेस के विच है ओ मेरी पग दा लाड़ा है, मेरा मान है, मेरी सम्मान। बोले सोनिया ਤੁਹਾਡੀ ਕਿਰਪਾ ਨਾਲ ਹੀ ਸਜੇ ਹਾਂ ਤੇ ਮੈਂ ਤੁਹਾਨੂੰ ਇੰਨਾ ਕਹਿਣਾ ਚਾਹੁੰਦਾ ਕਿ ਅੰਮ੍ਰਿਤਸਰ ਦੇ ਵਿੱਚ ਮੈਂ 2 ਕਮੀਜ਼ਾਂ ਨਾਲ ਹਾਫ ਸਲੀਵ ਕਮੀਜ਼ਾਂ ਨਾਲ ਆਇਆ ਸੀ, ਇੱਕ ਛੋਟੀ ਜਿਹੀ ਸੰਦੂਕੜੀ ਸੀ ਮੇਰੇ ਕੋਲ ਐਡੀ ਕੁ ਨਿੱਕੀ ਜੀ, ਤੇ ਮੈਨੂੰ ਭਾਟੀਆ ਸਾਹਿਬ ਨਾਲ ਇਲੈਕਸ਼ਨ ਜਦੋਂ ਹੋਣਾ ਸੀ ਤੇ ਮੈਨੂੰ ਆ ਬਾਰਡਰ ਦੇ ਉੱਤੇ ਬੁਲਾਇਆ ਗਿਆ ਸੀ। ਮੈਂ ਕਿਹਾ ਜੀ ਮੈਂ पैदल ही तुर के जाना चाहना, दिल्ली जाके नहीं मैं आना चाहता, तो मैं बड़ा घबराया सी, बहुत मेरे मन दे विच ये सी कि पॉलिटिक्स दे विच पता नहीं मेरे कोल ते ब्लैक दे पैसे भी है नहीं, इलैक्शन एड्डी सारी किद्दां लड़ांगे, 6 वार दा जितया MP है, तो बड़ी दिल च धड़कू धड़कू हुंदी सी वी यार करिए की। तो जदों मैं उत्थों संदूकड़ी जी लैके निकलिया सहमया सहमया जिहा, तो मैं सामने देखिया 15-20 हज़ार बंदा, मैं क्या यार कोई बड़ा बड़ा लीडर आया होना, कोई तगड़ा लीडर आया होना। तो मैं हौली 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 मैं देखिए कौन आया,
ਉਹ ਪਤਾ ਲੱਗਿਆ ਸਿੱਧੂ ਆ ਗਿਆ ਦੇ ਪੱਪੀ ਦੇ ਜੱਫੀ ਦੇ ਪੱਪੀ ਦੇ ਜੱਫੀ ਚੱਕ ਲਿਆ ਮੈਂ ਕਹਿੰਦਾ ਸਿਰ ਤੇ ਉਹ ਦਿਨ ਲੈ ਕੇ ਅੱਜ ਤੱਕ ਸ੍ਰੀ ਅੰਮ੍ਰਿਤਸਰ ਸਾਹਿਬ ਨੇ ਨਵਜੋਤ ਸਿੰਘ ਸਿੱਧੂ ਤੇ ਉਹਦੇ ਖਾਨਦਾਨ ਨੂੰ 6 ਇਲੈਕਸ਼ਨ ਜਿਤਾਤੇ 6 ਇਲੈਕਸ਼ਨ ਮੈਂ ਕਿਹਾ ਮੈਂ ਇੰਨਾ ਹੀ ਕਿਹਾ ਸੀ ਵੀ ਮੈਨੂੰ ਮੰਗਣਾ ਨਹੀਂ ਆਉਂਦਾ ਮੈਨੂੰ ਆਪਣਾ ਬਣਾ ਲਓ ਸੁੱਖ ਦੁੱਖ ਦਾ ਸਾਂਝੀ ਬਣਾ ਲਓ ਤੇ ਅੱਜ ਮੈਂ ਡੰਕੇ ਦੀ ਚੋਟ ਦੇ ਉੱਤੇ ਕਹਿ ਸਕਦਾ ਕਿ ਪਟਿਆਲਾ ਮੇਰੀ ਜਨਮ ਭੂਮੀ ਸੀ ਔਰ ਜਦ ਤੱਕ ਮੇਰੀਆਂ ਰਗਾਂ 'ਚ ਲਹੂ ਹੈ ਜਦ ਤੱਕ ਮੇਰੀਆਂ ਧਮਣੀਆਂ 'ਚ ਲਹੂ ਦੌੜਦਾ ਔਰ ਮੇਰੇ ਸਰੀਰ 'ਚ ਸਵਾਸ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਦੀ ਨਗਰੀ ਮੇਰੀ ਕਰਮ ਭੂਮੀ ਰਹੇ ਨਵਜੋਤ ਸਿੰਘ ਸਿੱਧੂ ਮਰਦਾ ਮਰਜੂ ਲੇਕਿਨ ਇਸ ਗੁਰੂ ਦੀ ਨਗਰੀ ਦਾ ਵਿਸ਼ਵਾਸ ਕਦੇ ਟੁੱਟਣ ਨਹੀਂ ਦਊ ਮੈਂ ਗੁਰੂ ਨੂੰ ਹਮੇਸ਼ਾ ਇੱਕੋ ਗੱਲ ਮੰਗੀ ਹੈ ਤੇ ਜਦੋਂ ਆ ਲੰਬੇ ਬਾਦਲ ਨੇ ਰਾਜ ਨਹੀਂ ਸੇਵਾ ਭੈੜੇ ਭੈੜੇ ਯਾਰ ਮੇਰੀ ਫਤੋ ਦੇ ਹੈ ਜਦੋਂ ਇਹ ਕਹਿੰਦਾ ਸੀਗਾ ਵੀ ਜਾ ਕੁਰਕਸ਼ੇਤਰੋਂ ਇਲੈਕਸ਼ਨ ਲੜ ਲੈ ਤੇ ਜੇਤਲੀ ਸਾਹਿਬ ਕੀ ਆਉਂਦਾ ਸੀ INP ਮਿਨਿਸਟਰੀ ਮਿਲੇਗੀ ਬੇਟਾ ਮੈਂ ਕਿਹਾ ਸਾਰੀ ਕਾਇਨਾਤ ਦੇ ਮਿੱਤਰਾ ਗੁਰੂ ਦਾ ਦਰ ਨਹੀਂ ਛੱਡਦਾ ਮੈਂ ਗੁਰੂ ਦਾ ਕੂਕਰ ਹਾਂ ਗੁਰੂ ਦਾ ਨੌਕਰ ਹਾਂ ਗੁਰੂ ਦਾ ਚਾਕਰ ਇਸ ਗੁਰੂ ਦੀ ਨਗਰੀ ਦੇ ਲਈ ਮੈਨੂੰ ਸਰਵਸਵ ਛੱਡਣਾ ਪਵੇ ਸਭ ਤਿਆਗਣਾ ਪਵੇ ਤੇ ਸਭ ਠੀਕ ਹੈ ਮੇਰੇ ਉੱਤੇ ਮੇਰੇ ਇੱਕ ਇੱਕ ਰੋਮ ਦੇ ਉੱਤੇ ਇਸ ਗੁਰੂ ਦੀ ਨਗਰੀ ਦਾ ਅਹਿਸਾਨ ਹੈ ਤੇ ਜੇ 21 ਪੁਸ਼ਤਾਂ ਸਾਡਾ ਪਰਿਵਾਰ ਸਰਦਾਰ ਭਗਵੰਤ ਸਿੰਘ ਸਿੱਧੂ ਦਾ ਪਰਿਵਾਰ 21 ਪੁਸ਼ਤਾਂ ਤੁਹਾਡਾ ਰਿਣ ਲਾਉਣ ਦੀ ਕੋਸ਼ਿਸ਼ ਕਰੇ ਤੇ ਰੱਤਾ ਭਰ ਰਿਣ ਨਹੀਂ ਲੈਣਾ ਜੇ ਬਾਬਾ ਦੀਪ ਸਿੰਘ ਦੇ ਲਈ ਉਹਨਾਂ ਦੇ ਮਾਰਗ ਦੇ ਲਈ ਕੋਈ 30-32 ਕਰੋੜ ਰੁਪਈਆ ਦਿੱਤਾ ਕੋਈ ਅਹਿਸਾਨ ਨਹੀਂ ਕੀਤਾ ਮੇਰੀ ਘਰਵਾਲੀ ਦੇ ਆਖਰੀ ਸਾਹਾਂ ਦੇ ਵਿੱਚ ਜਾਨ ਪਾਈ ਸੀ ਬਾਬਾ ਦੀਪ ਸਿੰਘ ਨੇ ਆਖਰੀ ਸਾਹ ਜਿਉਂਦੀ ਕਰਤੀ ਸੀ ਸਵੇਰੇ 4 ਵਜੇ ਮੈਨੂੰ ਲਾਈਟਾਂ ਦਿਖਦੀਆਂ ਸੀ ਉਹਦੇ 'ਚ ਤੇ ਮੈਂ ਆਇਆ ਸੀ ਇੱਥੇ ਇਸ ਗੁਰੂ ਦੀ ਨਗਰੀ ਦੇ ਚੱਪੇ ਚੱਪੇ 'ਚ ਪਰਮਾਤਮਾ ਵੱਸਦਾ ਹੈ ਤੇ ਕੋਈ ਮੇਰੇ ਆਫਿਸ 'ਚ ਆ ਜਾਵੇ ਮੈਂ ਉਹਨੂੰ ਕਦੇ ਪਾਰਟੀ ਨਹੀਂ ਪੁੱਛੀ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਕੋਈ ਬੰਦਾ ਕਹਦੇ ਕਿ ਨਵਜੋਤ ਸਿੰਘ ਸਿੱਧੂ ਨੇ ਮੇਰੇ 'ਤੇ ਮੁਕੱਦਮਾ ਪਵਾਇਆ ਤੇ ਰਾਜਨੀਤੀ ਉਸੇ ਦਿਨ ਛੱਡ ਦਿੰਦਾ ਮੈਂ ਹਾਂ ਭਲਾ ਬੜਿਆਂ ਦਾ ਕੀਤਾ ਬਹੁਤ ਬੰਦਿਆਂ ਦਾ ਭਲਾ ਕੀਤਾ ਲੋਕੀ ਆਉਂਦੇ ਆ ਇਲੈਕਸ਼ਨ 8 ਕਰੋੜ 'ਚ ਕੋਈ ਕਹਿੰਦਾ ਇਲੈਕਸ਼ਨ 10 ਕਰੋੜ 'ਚ ਕੋਈ ਕਹਿੰਦਾ ਜੀ ਇਲੈਕਸ਼ਨ 15 ਕਰੋੜ ਲੜਦੇ ਕੋਈ ਕਹਿੰਦਾ ਜੀ 15 ਤੋਂ ਥੱਲੇ ਤਾਂ MP ਦਾ ਇਲੈਕਸ਼ਨ ਹੀ ਨਹੀਂ ਲੜਿਆ ਜਾਂਦਾ ਮੈਂ ਤੁਹਾਨੂੰ ਕਹਿੰਦਾ ਮੈਂ 5 ਇਲੈਕਸ਼ਨ ਲੜਿਆ ਇਸ ਗੁਰੂ ਦੀ ਨਗਰੀ 'ਚ 47 ਲੱਖ ਰੁਪਈਏ ਦੇ ਵਿੱਚ 5 ਇਲੈਕਸ਼ਨ ਗੁਰੂ ਦੀ ਨਗਰੀ ਦੇ ਲੋਕਾਂ ਨੇ ਇਹ ਗੁਰੂ ਦੀ ਨਗਰੀ ਦਾ ਪਿਆਰ ਹੈ ਨਵਜੋਤ ਸਿੰਘ ਸਿੱਧੂ ਦੇ ਲਈ ਪਹਿਲਾ ਸਵਾਗਤ 2017 ਦੇ ਵਿੱਚ ਆਇਆ ਸੀ ਤੇ ਪੂਰਾ ਅੰਮ੍ਰਿਤਸਰ ਇਕੱਠਾ ਹੋ ਗਿਆ ਸੀ ਤੇ ਐਤਕੀ ਬਿਨਾਂ ਬੁਲਾਏ ਬਿਨਾਂ ਕਿਸੇ ਨੂੰ ਕਹੇ ਮੈਂ ਅੰਮ੍ਰਿਤਸਰ ਦੇ ਦਰਵਾਜ਼ੇ ਦੇ ਉੱਤੇ ਆਇਆ ਤੇ 15-20 ਹਜ਼ਾਰ ਬੰਦਾ ਕਿੱਥੋਂ ਆ ਗਿਆ ਕੀ ਹੈ ਕੀ ਪਿਆਰ ਹੈ ਮੁਹੱਬਤ ਹੈ ਨਵਜੋਤ ਸਿੰਘ ਸਿੱਧੂ ਤੁਹਾਨੂੰ ਰੱਬ ਮੰਨਦਾ ਤੇ ਮੈਨੂੰ ਤੁਹਾਡੇ ਨਾਲ ਕਿਸੇ ਨਾਲ ਕੋਈ ਪਰਿਚੇ ਦੀ ਲੋੜ ਨਹੀਂ ਪ੍ਰੇਮ ਪਰਿਚੇ ਕੋ ਪਹਿਚਾਨ ਬਣਾ ਦਿੱਤਾ ਹੈ ਵੀਰਾਨੇ ਕੋ ਗੁਲਿਸਤਾਨ ਬਣਾ ਦਿੱਤਾ ਹੈ ਮੈਂ ਆਪ ਬੀਤੀ ਕਹਿਤਾ ਹੂੰ ਗੈਰੋਂ ਕੀ ਨਹੀਂ ਪ੍ਰੇਮ ਇਨਸਾਨ ਕੋ ਭਗਵਾਨ ਬਣਾ ਦਿੱਤਾ ਹੈ ਭਗਵਾਨ ਬਣਾ ਮੇਰੇ ਲਈ ਰੱਬ ਹੋ ਤੁਸੀਂ ਤੇ ਅੱਜ ਮੈਂ ਤੁਹਾਨੂੰ ਕਹਿੰਦਾ ਕਿ ਇਸ ਕੰਸਟੀਚੁਐਂਸੀ ਅੰਮ੍ਰਿਤਸਰ ਈਸਟ ਉਦੋਂ ਡਾਕਟਰ ਤਲਵੀਰ ਹੁੰਦਾ ਸੀ ਅਕਾਲੀ ਦਲ ਵੱਲੋਂ ਉਹ ਜਦੋਂ ਜਿੱਤਿਆ ਉਦੋਂ ਪਹਿਲਾਂ 60 ਸਾਲ ਦਾ ਰਿਕਾਰਡ ਕਢਾ ਲਓ ਦੇਖ ਲਓ ਕਿੰਨੇ ਪੈਸੇ ਲੱਗੇ ਵੇਰਕੇ 'ਚ ਕਿੰਨੇ ਪੈਸੇ ਲੱਗੇ ਕੀ ਪੁਲ ਬਣਿਆ ਕੀ ਨਹੀਂ ਬਣਿਆ ਉਸ ਤੋਂ ਬਾਅਦ 5 ਸਾਲ ਮੇਰੀ ਘਰਵਾਲੀ ਦੇ ਤੇ 5 ਸਾਲ ਇਹ ਜੇ ਉਦੋਂ 10 ਗੁਣਾ ਜ਼ਿਆਦਾ ਪੈਸੇ 10 ਸਾਲਾਂ ਦੇ ਵਿੱਚ ਨਾ ਲੱਗੇ ਹੋਣ ਤਾਂ ਮੈਨੂੰ ਨੀਵੇਂ ਥਾਵੇਂ ਭਾਈ ਨੀਵੇਂ ਥਾਵੇਂ ਆ ਪਹਿਲੇ 2 ਸਾਲਾਂ ਦੇ ਵਿੱਚ ਇੰਦਰਵੀਰ ਕਹਿੰਦਾ ਨਾ 20 ਕਰੋੜ ਮੈਨੂੰ ਦਿੱਤੇ 30 ਕਰੋੜ ਮੈਨੂੰ ਦਿੱਤੇ ਆਹ ਕੀਤਾ ਮੈਂ ਪਹਿਲੇ 27 ਮਹੀਨਿਆਂ 'ਚ ਜਦੋਂ ਵਜ਼ੀਰ ਬਣਿਆ ਸੀ 75% ਕੰਮ ਖਤਮ ਕਰਦੇ ਸੀ ਤੇ ਉਹ ਚੌਕਾ ਸੀ ਚੌਕਾ ਤੇ ਆ ਅੱਜ 42 ਕਰੋੜ ਦੇ ਕੰਮ ਸ਼ੁਰੂ ਹੋ ਰਹੇ ਆ ਇਹ ਵਜਿਆ ਸ਼ਿੱਕਾ ਅਗਲੇ 5 ਸਾਲਾਂ ਇਹ ਚੰਦਨ ਦਾ ਇੱਕ ਟੁਕੜਾ ਹੋਵੇ ਨਾ ਤੇ ਬਬੂਲ ਦੇ ਜੰਗਲ ਨਾਲੋਂ ਕਿਤੇ ਬਿਹਤਰ ਹੁੰਦਾ
पंजाब की लड़ाई भी लड़ी, ईमानदारी कोई समझौता नहीं किया, पंजाब के हितों के नाल कोई समझौता नहीं किया। तो अज मैं थोनू कह रहा कि मेरी हर लड़ाई जारी है। ये 360 परिवार ने, 360 मेयर साहब मैं ठीक कह रहा, 360 परिवार ने 1,70,000 रुपया पर परिवार खर्च सकता, 12,000 जिदन नहीं पट्टूगा तो 25,000 अगला तैयार खड़ा। तुहानू मैं वचन दिना कि तुहाडे वर्गा कोई गरीब ऐह जा नहीं होगा जड़ा आने वाले समय के प्रभावित नहीं होगा, लाभान्वित नहीं होगा। मैं क्यों कहना, क्योंकि किसी भी जमहूरीयत की, किसी भी सरकार की जे कोई उपलब्धि है तो वो एको मापदंड तो पता लगती है कि उन्हें गरीब कतार दे विच आखिरी बंदा जड़ा खड़ा है उदा की किया। मैं इस करके कहना कि बिजली 12 रुपये क्यों मिले पंजाब नू, क्यों मिले 12 रुपये पंजाब नू, क्यों जड़ा शहरी बंदा है वह 12 रुपये की बिजली खरीदे। बादलों ने 17 रुपये की बिजली खरीदी जी 2 रुपये मिलती है, ब्लैक बिजली खरीदी। मैं चैलेंज करता जिथे मर्जी बह जाए मेरे नाल, जिथे मर्जी बह जाए मेरे नाल, 7 रुपये तो 17 रुपये की बिजली खरीदी। तो जो 15,000 मेगावाट की बिजली की डिमांड होंगी सी, एवरेज कट के पंजाब के उत्ते 65,000 करोड़ रुपया पाता, 8,000 करोड़ रुपया देता बगैर बिजली खरीदे। मैं कहना लानत है जो सियासत धंधा बन जाए, जो आम लोगों का खून नचोड़न लग जाए, जो साडे वर्गे तो बिल ना देना पवे, बिल चुकदे थड़क देने ला देंगे है, वो जो गर्मी पैंदी है 8-8 AC चलते हैं लोगों के उदों बिल आता 70,000, तो जो सर्दी पैंदी है 1 AC नहीं चलता उदों बिल आता 1,70,000। फड़ लो पूछ कितना मैनू कोई। मैं थोनू गरंटी दिना वीरो नवजोत सिंह सिद्धू इन्हां ही असूलों के खातर घरे बह गया सी, लेकिन कोई समझौता नहीं किया। तो अज हाई कमांड ने यह कहा जमीन की आवाज़ सुन के, पंजाब के लोगों की आवाज़ सुन के, वर्कर की आवाज़ सुन के ऐलान किया कि जा नवजोत सिंह सिद्धू ओह जा पंजाब सिरज लै, जिह जा पंजाब के लोग चाहते ओह जा पंजाब सिरज लै। तो मैं थोनू वचन दिना इस विधानसभा दे विच वो कहते या टांडे वाला नहीं या फिर टांडे वाली नहीं या भांडे वाली नहीं, इस विधानसभा सैशन के बिजली के समझौते खत्म हो गए, बिजली के समझौते खत्म हो गए। और जोड़े लोग शहर के 12 रुपये बिजली लेंदे है उन्होंने 3-5 रुपये बिजली मुहैया करा के देंगे। लिख लो मेरी गल, मेरी गल लिख लो, जदों मार्केट च बिजली 2 रुपये की है, सोलर बिजली 2 रुपये की है, तो 17 रुपये क्यों खरीदे लंबू 6'4" का है। तो जो चिट्टिया गड्डिया जो ट्रक बेचे तो धौं ते गोडा रख के मूहता करके पटा क्यों ना फेरे, दसे कोई। ये रिपोर्ट भी लागू होगी। और नवजोत सिंह सिद्धू दे जीवदे जी, इंद्रबीर दे जीवदे जी, ऐतकी मता पऊगा और सारे पंजाब के सामने रिपोर्ट खोलनी पऊगी, खोलनी पऊगा। खेती कानून रद्द होणगे, इस सोधा नाल काम नहीं चलना, खेती कानून रद्द होणगे। मैं थोनू कह रहा या तो तुसी कर दिओ या MLA करनगे, क्योंकि या टांडे वाली नहीं तो या भांडे वाली कहानी सुनी है। एक जलाहा सी, उन्हें 2 कुड़ियां सी, उन्हें 2 कुड़ियां ब्याह दियां, तो घर वाली कहती हाल तो पूछ लो। वो गया एक दे वो टांडे वाली सी, वो टोकरियां बनाते सी, वो कहती बापू रोटी राटी खा तो दुआ कर भी मीह बड़ी तेज वरे, ते जो तेज मीह होए ते टांडे वड्डे होण कहीं टोकरियां होर बना बना वेचिए। कहता लै पुत मैं तो अरदास करदा भी टांडे वड्डे वड्डे होण, मीह पवे ते तेनू बरकत पवे।
ਕਹਿੰਦੀ ਤੰਗਾ ਬਾਪੂ ਲੈ ਅਗਲੇ ਚਲੇ ਗਿਆ ਦੂਜੀ ਕੁੜੀ ਦੇ ਖਾਣਾ ਖੁਣਾ ਖਾ ਕੇ ਉਹ ਗਿੱਲੇ ਭਾਂਡੇ ਲਈ ਬੈਠੀ ਉਹਨੂੰ ਕਹਿੰਦਾ ਪੁੱਤ ਕਿਵੇਂ ਹੈ ਤੇਰੀ ਜ਼ਿੰਦਗੀ ਕਹਿੰਦੀ ਬਾਪੂ ਦੁਆ ਕਰ ਵੀ ਮੀਂਹ ਨਾ ਪਵੇ ਜੇ ਕਿਤੇ ਮੀਂਹ ਪੈ ਗਿਆ ਗਿੱਲੇ ਭਾਂਡੇ ਨੇ ਇਹ ਤਾਂ ਗਲ ਜਾਣਗੇ ਅਸੀਂ ਤਾਂ ਬਰਬਾਦ ਹੋ ਜਾਵਾਂਗੇ ਕਹਿੰਦਾ ਅੱਛਾ ਪੁੱਤ ਚੁੱਪ ਕਰਕੇ ਬਹਿ ਗਿਆ ਐਂ ਕਰਕੇ ਪਿੱਛੇ ਅਰਦਾਸ ਕਰਕੇ ਆਇਆ ਕਰਕੇ ਉਹ ਕਹਿੰਦੀ ਬਾਪੂ ਤੂੰ ਬੋਲਦਾ ਨਹੀਂ ਕਹਿੰਦਾ ਕੁਛ ਨਹੀਂ ਕਹਿੰਦੀ ਰੋਟੀ ਖਾ ਨਾ ਨਾ ਮੈਂ ਨਹੀਂ ਵਾਪਸ ਚਲਿਆ ਗਿਆ ਘਰ ਵਾਲੀ ਕਹਿੰਦੀ ਕਿਉਂ ਗੁੰਮ ਸੁੰਮ ਬੈਠਾ ਕੀ ਗੱਲ ਹੋ ਗਈ ਦੱਸ ਤਾਂ ਸਹੀ ਕਹਿੰਦਾ ਕੁਛ ਨਹੀਂ ਉਹ ਕਹਿੰਦਾ ਦੱਸ ਤਾਂ ਸਹੀ ਉਹਦੀ ਘਰ ਵਾਲੀ ਕਹਿੰਦੀ ਕਹਿੰਦਾ ਭਗਵਾਨ ਨੇ ਗੱਲ ਤੇ ਇਹ ਆ ਵੀ ਆ ਹੁਣ ਟਾਂਡਿਆਂ ਵਾਲੀ ਨਹੀਂ ਤੇ ਜਾ ਪਾਂਡਿਆਂ ਜਾ ਇਹ ਨਹੀਂ ਤੇ ਜਾ ਅਸੀਂ ਨਹੀਂ ਨਾ ਤੇ ਗੁਰੂ ਦੀ ਬੇਅਦਬੀ ਵਾਲੇ ਇਨਸਾਫ ਤੇ ਕੋਈ ਸਮਝੌਤਾ ਹੋਣਾ ਨਾ ਚਿੱਟੇ ਵੇਚਣ ਵਾਲਿਆਂ ਨਾਲ ਸਮਝੌਤਾ ਹੋਣਾ ਓਪਨ ਹੋਊ ਮਤਾ ਪਾਊ ਹਾਈ ਕੋਰਟ ਚ ਰਿਪੋਰਟ ਓਪਨ ਹੋਊ ਜਾਂ ਸੁਪਰੀਮ ਕੋਰਟ ਚ ਰਿਪੋਰਟ ਓਪਨ ਹੋਊ ਇੱਕ ਖੇਤੀ ਕਾਨੂੰਨ ਇੱਕ ਸਮਝੌਤਾ ਨੇ ਇਲੀਗਲ ਨੇ ਅਨਕੋਨਸਟੀਟਿਊਸ਼ਨਲ ਨੇ ਗੈਰ ਕਾਨੂੰਨੀ ਨੇ ਪੰਜਾਬ ਦੇ ਖੇਤ ਕਾਨੂੰਨ ਦੇ ਉੱਤੇ ਡਾਕਾ ਨੇ ਸਾਡੇ ਕਾਨੂੰਨ ਬਣਾਉਣ ਦੇ ਅਧਿਕਾਰਾਂ ਦੇ ਉੱਤੇ ਡਾਕਾ ਨੇ ਇਹ ਵੀ ਰੱਦ ਹੋਣਗੇ ਇਹ ਵੀ ਰੱਦ ਹੋਣਗੇ 200% ਰੱਦ ਹੋਣਗੇ ਸੋਧ ਨਾਲ ਨਹੀਂ ਅਸੀਂ ਵਿਧਾਨ ਸਭਾ ਦੇ ਵਿੱਚ ਆਪਦਾ ਕਾਨੂੰਨ ਬਣਾ ਕੇ ਕਹਾਂਗੇ ਵੀ ਟ੍ਰੇਡ ਐਂਡ ਕਮਰਸ ਦੀ ਆੜ ਦੇ ਵਿੱਚ ਤੁਸੀਂ ਪੰਜਾਬ ਦੇ ਫੈਡਰਲ ਸਟਰਕਚਰ ਦੇ ਉੱਤੇ ਡਾਕਾ ਨਹੀਂ ਮਾਰ ਸਕਦਾ ਜਾਓ ਜਲੇਬੀਆਂ ਨੂੰ ਇਕੱਠੇ ਕਰਾਂਗੇ ਰੱਦ ਕਰਾਂਗੇ ਮੈਂ ਤੁਹਾਨੂੰ ਕਹਿ ਰਿਹਾ ਕਿ ਮੇਰਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪ੍ਰਤੀ ਇੱਕੋ ਹੀ ਵਫਾ ਹੈ ਕਿ ਜੋ ਕੁਛ ਸ਼ੁਰੂ ਕੀਤਾ ਸੀ ਉਹ ਇੱਕ ਦਿਨ ਖਤਮ ਕਰਨਾ ਮੈਂ ਬਾਦਲਾਂ ਦੇ ਖਿਲਾਫ ਭੁੱਖ ਹੜਤਾਲ ਤੇ ਬੈਠਿਆ ਉਹਨਾਂ ਦੀ ਸਰਕਾਰ ਤੇ ਪੰਜ ਪੁਲਾਂ ਦੇ ਖਾਤਰ ਭੁੱਖ ਹੜਤਾਲ ਤੇ ਬੈਠਾ ਨਵਜੋਤ ਸਿੰਘ ਸਿੱਧੂ ਬਾਦਲ ਨੇ ਰਾਤ ਨੂੰ ਹੀ ਲਿਖ ਲੁਖ ਕੇ ਸਾਰਾ ਕੁਛ ਮਨਜ਼ੂਰ ਕਰਕੇ ਰੈਪਰ ਵਾਲਾ ਲੋਲੀਪੋਪ ਮੈਨੂੰ ਦੇਤਾ ਤੇ 3 ਮਹੀਨਿਆਂ 'ਚ ਕਰ ਦਿਆਂਗੇ ਹੋਇਆ ਨਹੀਂ ਉਦੋਂ ਬਾਅਦ ਮੈਂ ਦਰ ਦਰ ਤੇ ਫਿਰਿਆ 140 ਕਰੋੜ ਰੁਪਈਆ ਨੱਥੀ ਕਰਕੇ 140 ਕਰੋੜ ਰੁਪਈਆ ਜਮ੍ਹਾਂ ਕਰਾਇਆ 5 ਪੁਲਾਂ ਦਾ ਉਦਘਾਟਨ ਕਰਾਇਆ ਸੀਐਮ ਸਾਹਿਬ ਤੋਂ ਇੱਕ ਐਂ ਬਟਨ ਦੱਬ ਕੇ 2 ਪੁਲ ਹਲਕੇ ਦੇ ਬਾਕੀ 5 ਪੁਲ ਭੰਡਾਰੀ ਪੁਲ ਆਉਣ ਵਾਲਾ ਤੇ ਜਾਣ ਵਾਲਾ ਉਹ ਜਮ੍ਹਾਂ ਕਰਾਇਆ ਪਰਮਿਸ਼ਨਾਂ ਜਿਹੜੀਆਂ 25-25 ਸਾਲ ਨਹੀਂ ਮਿਲਦੀਆਂ ਉਹ ਪਰਮਿਸ਼ਨਾਂ 5 ਘੰਟੇ 'ਚ ਕਰਾਈਆਂ ਮੈਂ ਆਸ ਕਰਦਾ ਮੈਂ ਉਮੀਦ ਕਰਦਾ ਕਿ ਇਹ ਜੱਦੋ ਜਹਿਦ ਹੁਣ ਮੁੱਕੇਗੀ ਔਰ ਉਹ ਬਣਨਗੇ ਦੂਜੀ ਗੱਲ ਮੈਂ 270 ਨੌਕਰੀਆਂ ਰਿਕਮੈਂਡ ਕੀਤੀਆਂ ਜਦੋਂ ਟ੍ਰੇਨ ਹਾਦਸਾ ਹੋਇਆ ਮੈਂ ਆਸ ਕਰਦਾ ਕਿ ਉਹਦੇ 'ਚ ਵਾਧੂ ਲੋਕਾਂ ਨੂੰ ਉਹ ਨੌਕਰੀਆਂ ਮਿਲਣਗੀਆਂ ਜਿਹੜੇ 84 ਵਾਲੇ ਸੀ ਦੰਗਾ ਪੀੜਤ ਉਹਨਾਂ ਦੀਆਂ ਦੁਕਾਨਾਂ 1/3 ਤੇ ਰਿਕਮੈਂਡ ਕਰਕੇ ਮੈਂ ਫਾਈਲ ਭੇਜੀ ਵੀ ਜੀ ਇਹਨਾਂ ਨੂੰ ਬਹੁਤ ਸਸਤੇ ਰੇਟ ਦੇ ਉੱਤੇ 1/3 ਜਦੋਂ ਪਤਾ ਕਰ ਲੈਣਾ ਮੇਰੀ ਫੋਟੋ ਵੀ ਪਈ ਹੋਈ ਆ ਪਰਸੋਂ ਚੌਥੇ ਵੀ ਆਏ ਸੀ ਧੰਨਵਾਦ ਕਰਦੇ ਸੀ ਮੈਂ ਆਸ ਕਰਦਾ ਔਰ ਉਮੀਦ ਕਰਦਾ ਇਹ ਉਹਨਾਂ ਦੀ ਸੁਣੀ ਜਾਏਗੀ ਔਰ ਉਹ 1/3 ਦੇ ਉੱਤੇ ਉਹਨਾਂ ਨੂੰ ਦੁਕਾਨਾਂ ਮਿਲਣ ਵਰਨਾ ਮੇਰਾ ਸੰਘਰਸ਼ ਪਹਿਲਾਂ ਵੀ ਸੀ ਹੁਣ ਵੀ ਹੈ ਅਤੇ ਅੱਗੇ ਨੂੰ ਵੀ ਰਹੂਗਾ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਤੁਸੀਂ ਵਧਾਈ ਦੇ ਪਾਤਰ ਜੇ ਤੁਹਾਡੇ ਨਾਲੋਂ ਵੱਧ ਮੈਂ ਆਪਣੇ ਆਪ ਨੂੰ ਵਧਾਈ ਦਿੰਦਾ ਕਿ ਉਸ ਪਰਮਾਤਮਾ ਨੇ ਇੰਦਰਵੀਰ ਨਵਜੋਤ ਸਿੰਘ ਸਿੱਧੂ ਡਿਪਟੀ ਕਮਿਸ਼ਨਰ ਰਿੰਟੂ ਜੀ ਔਰ ਕਾਉਂਸਲਰਾਂ ਨੂੰ ਇਹ ਚੰਗੇ ਭਾਗ ਦਿੱਤੇ ਹੈ ਕਿ ਅਸੀਂ ਕੋਈ ਚੰਗਾ ਕਰਮ ਬੀਜ ਸਕੀਏ ਅਸੀਂ ਤੁਹਾਡੇ ਕਿਸੇ ਕੰਮ ਆ ਸਕੀਏ ਉਹ ਧਰਮ ਕੀ ਹੈ ਧਰਮ ਭੁੱਖਿਆਂ ਨੂੰ ਰਜਾਉਣਾ ਹੈ ਰੋਂਦਿਆਂ ਨੂੰ ਹਸਾਉਣਾ ਹੈ ਉੱਜੜਿਆਂ ਨੂੰ ਵਸਾਉਣਾ ਹੈ ਤਾਂ ਸਮਾਜ ਦੀ ਹਰ ਰਾਹ ਦੇ ਰੋੜੇ ਨੂੰ ਹਟਾਉਣਾ ਇਹੀ ਧਰਮ ਹੈ ਇਬਾਦਤ ਨਹੀਂ ਹੈ ਸਿਰਫ ਮਾਲਾ ਕੋ ਘੁਮਾ ਦੇਣਾ ਇਬਾਦਤ ਹੈ ਕਿਸੀ ਭੂਖੇ ਕੋ ਰੋਟੀ ਖਿਲਾ ਦੇਣਾ ਕਿਸੀ ਰੋਤੇ ਹੋਏ ਕੋ ਹਸਾ ਦੇਣਾ ਕਿਸੀ ਉਜੜੇ ਹੋਏ ਕੋ ਬਸਾ ਦੇਣਾ ਔਰ ਸਮਾਜ ਕੀ ਹਰ ਬਾਧਾ ਕੋ ਹਟਾ ਦੇਣਾ ਇਹ ਇਬਾਦਤ ਇਹ ਮੇਰੀ ਇਬਾਦਤ ਹੈ ਇਸ ਕਰਕੇ ਅੰਮ੍ਰਿਤਸਰ ਦੇ ਬਸ਼ਿੰਦਿਓ ਤੁਹਾਡੀ ਹਰ ਚੀਜ਼ ਤੁਹਾਡਾ ਬੁਰਾ ਭਲਾ ਨਵਜੋਤ ਸਿੰਘ ਸਿੱਧੂ ਦੇ ਲਈ ਪ੍ਰਸ਼ਾਦ ਹੈ ਪ੍ਰਸ਼ਾਦ ਇੱਕ ਇੱਕ ਰੋਮ ਦੇ ਅਗਰ ਕਰੋੜ ਕਰੋੜ ਜਵਾਨ ਲੱਗੇ ਔਰ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਦਾ ਧੰਨਵਾਦ ਕਰਨ ਦੀ ਕੋਸ਼ਿਸ਼ ਕਰੇ ਤਾਂ ਮੇਰੀਆਂ 21 ਪੀੜ੍ਹੀਆਂ ਕਦੇ ਧੰਨਵਾਦ ਨਹੀਂ ਕਰ ਸਕਦੀਆਂ ਔਰ ਮੈਂ ਆਸਾਨ ਫਰਾਮੋਸ਼ ਨਹੀਂ ਹੂੰ
मैं अपना साफा थोड़े चरणों के ला के धन्यवाद करदा कि तुसी मेरा मान रखिया और जब तक जिंदा रहूं थोड़े लिए लड़दा रहूं। दस दे कि पंजाब कांग्रेस के प्रधान बनने तो बाद नवजोत सिद्धू खुल के बोलते हुए नजर आ रहे हैं। सिद्धू वालों वड्डे वड्डे दावे किए जा रहे हैं कि बेअदबी मामलों का इंसाफ वो दबा के रहेंगे। नवजोत सिद्धू वालों भी 2022 दी विधानसभा चोणों तो पहला वड्डे वड्डे दावे किए जा रहे हैं। हुण देखना होगा कि दावे तो वादे पूरे होंगे ने जां फिर खोखले साबित होंगे ने। अमृतसर तो सुखचैन सिंह की रिपोर्ट, D5 चैनल पंजाबी। D5 चैनल पंजाबी हुणे सबसक्राइब करो, बैल आइकन पे क्लिक करो। बाणी गुरु गुरु है बाणी विच बाणी अमृत सारे। ज्ञानी साहब सिंह जी शाहबाद मारकंडा वाले नाल करो सिद्धी गलबात ते जाणो गुरबाणी दे अर्थ। रोजाना पाठ करन वाले ये प्रोग्राम जरूर देखण ते गुरु साहब दीआं असीसां दे पात्र बणन। देखना ना भुलना साडा खास प्रोग्राम गुरबाणी ज्ञान ऐतवार सवेरे 7 तों 8 बजे तक D5 चैनल पंजाबी ते।